हां भाई जी, अज की फिर मीटिंग च फैसला होया झोटे दे बाहर आउण संबंधी? बार बार एको ही गल, सरकार वालों प्रशासन वालों कानून हाथ च ना लो, कानून हाथ च ना लो। कानून हाथ च लैके राजी कौन है? फिर राजी करदा कानून हाथ लैके जेलां कट्टण दा परचे पाउण दा। मैं अंदर भी यही सवाल OSD पंजाब नूं कीता सीगा, जो मुख्यमंत्री OSD ने, कि कानून की आम लोकां लई आ, सरकार दे बंदियां लई कोई कानून नहीं, MLA लई कोई कानून नहीं, मंत्रियों लई कोई कानून नहीं। कानून उदों कित्थे जांदा जदों DSP संजीव गोयल इत्थे अरबां दी प्रॉपर्टी बना लैंदा है ते उहदी कल्ले इत्थों बदली करके मुक्तसर DSP ला दित्ता जांदा है। कानून उदों कित्थे जांदा जदों विजय सिंगले अर्गे करप्शन करदे ने, इह अज वी पार्टी 'च बैठे ने। कानून उदों कित्थे जांदा जदों माणुके वाली बीबी कोठी दब लैंदी है, छड़दी वी है, उहदे कोई मुकदमा दर्ज नहीं। ਮੋਗੇ ਵਾਲੀ ਸ਼ਰਿਆਂ AC ਲਾ ਕੇ ਲੈ ਗਈ ਸਰਕਾਰੀ ਹਸਪਤਾਲ ਦੇ, ਉਦੋਂ ਕੋਈ ਕਾਨੂੰਨ ਨਹੀਂ। ਇੱਥੇ ਰੋਜ਼ MLA ਤੁਹਾਡੇ ਕਰਪਸ਼ਨ ਕਰ ਰਹੇ ਨੇ, ਧੱਕੇਸ਼ਾਹੀ ਹੋ ਰਹੀ ਹੈ। ਅਖਾਲਤਾ ਤੱਕ ਪਿੰਡ 4.5 ਲੱਖ ਦਾ ਬਣਿਆ ਹੋਇਆ, ਇਹਨਾਂ ਰਾਹੀਂ ਬੰਦੇ ਨੇ ਬਣਾਇਆ ਤੇ MLA ਨੇ ਤਾਂ ਹਾਤਾ ਵਧਾਉਣ ਵਾਲੇ ਨੇ, ਉਦੋਂ ਕਾਨੂੰਨ ਕਿੱਥੇ ਨੇ? ਵਾਰ ਵਾਰ ਤੁਸੀਂ ਲੋਕਾਂ ਨੂੰ ਪਾਠ ਪੜ੍ਹਾਉਂਦੇ ਹੋ ਕਾਨੂੰਨ ਦਾ, ਕਾਨੂੰਨ ਇਹਦੇ ਲਈ ਆਮ ਲੋਕਾਂ ਲਈ ਹੋਰ ਆ, ਤਕੜੇ ਕਾਨੂੰਨ ਦੀਆਂ ਜੋ ਮਰਜ਼ੀ ਧੱਜੀਆਂ ਡਾਉਣ। ਸੇ ਗੱਲਾਂ ਦਾ ਜਵਾਬ ਮੈਂ ਮੰਗਿਆ ਸੀ, ਇੱਕ ਮੈਂ ਜਵਾਬ ਮੰਗਿਆ ਸੀ ਨਹੀਂ। ਹੁਣ ਆਪਣੀ ਮੀਟਿੰਗ OSD ਸਾਹਿਬ ਆਏ ਸੀ, ਨਾਨਕ ਸਿੰਘ SSP ਸੀ, ਸਾਰੀਆਂ ਜਥੇਬੰਦੀਆਂ ਬਾਈ ਤੁਸੀਂ ਵੀ ਸੀ। ਹੁਣ ਇਹ ਲੋਕ ਇਹ ਪੁੱਛਣਾ ਚਾਹੁੰਦੇ ਫੈਸਲਾ ਕਿੱਦੇ ਕਿੱਦੇ ਕੱਢਣਗੇ ਬਾਹਰ MLA ਸਬੂਲਗੜ੍ਹ ਤੋਂ ਨੇ, ਹਾਂ ਉਧਰਾਮ ਜਿਹੜੇ ਬੁਲਾਡੇ ਤੋਂ ਨੇ, ਤੇ ਉਹ ਦੋਨੇ ਆਏ ਸੀ। ਤੀਜਾ ਦਾ ਵਿਚਾਰਾ ਆਈ ਨੀ ਆਇਆ ਹੋਣਾ, ਮਾਨਸਾ ਵਾਲਾ ਵੀ ਮੇਰੇ ਉਨਾ ਮਗਰ ਪਏ ਨੇ, ਕਰਪਟ ਬੰਦਾ ਹਨਾ। SSP ਮਾਨਸਾ ਬੈਠੇ ਸੀ ਤੇ ਨਾਲ ਸੀਗੇ OSD ਮੁੱਖ ਮੰਤਰੀ ਪੰਜਾਬ ਉਹਨਾਂ ਦੇ, ਜਿਹੜੇ ਕੀ ਨਾਮ ਬਾਈ ਜੀ ਉਹਨਾਂ ਦਾ, ਮਨਜੀਤ ਸਿੰਘ ਸਿੱਧੂ, ਹਾਂਜੀ ਹਾਂ ਇਹ ਸੀਗੇ। ਤਾਂ ਇਹਨਾਂ ਨਾਲ ਗੱਲਾਂ ਹੁਣ ਇਹੀ ਹੋਈਆਂ ਵੀ ਯਾਰ ਨਸ਼ਾ ਰੁਕ ਕਿਉਂ ਨਹੀਂ ਰਿਹਾ। ਤਾਂ ਮੈਂ ਸਵਾਲ ਇਹ ਕੀਤੇ ਸੀ ਵੀ ਜਦੋਂ ਕਰੋਨਾ ਆਇਆ, ਕਰੋਨੇ ਦੇ ਵਿੱਚ 3 ਕਰੋੜ ਬੰਦਾ ਲੋਕਾਂ ਨੇ, ਪ੍ਰਸ਼ਾਸਨ ਨੇ, ਸਰਕਾਰ ਨੇ ਘਰਾਂ 'ਚ ਵਾੜਤਾ, ਹੂਟਰ 2 ਕਿਲੋਮੀਟਰ ਪਰੇ ਪਾਇਦੇ ਸੀ, ਲੋਕ ਕੁੰਡੇ ਲਾ ਲੈਂਦੇ ਸੀ। ਜਦੋਂ ਅੰਮ੍ਰਿਤਪਾਲ ਲਈ ਘਟਨਾ ਵਾਪਰੀ, NSA ਲੱਗੀ ਮੁੰਡਿਆਂ 'ਤੇ, ਫੜ ਕੇ ਅੰਦਰ ਸਿੱਟਣੀ ਜੇਲ੍ਹਾਂ 'ਚ, ਸਾਰਾ ਪੰਜਾਬ ਅੰਦਰ ਤਾੜਤਾ, ਝੂਠੇ ਮੁਕੱਦਮੇ ਦਰਜ ਹੋਏ। ਉਦੋਂ ਤਾਂ ਤੁਸੀਂ ਕਹਿੰਦੇ ਸਾਡੇ ਕੋਲ ਬਹੁਤ ਤਾਕਤ ਹੈ, ਬਹੁਤ ਕੰਪਨੀਆਂ ਮੰਗਾ ਲੈਂਦੇ ਹੋ, ਪ੍ਰਸ਼ਾਸਨ ਦਾ ਬੜਾ ਜ਼ੋਰ ਚੜ੍ਹ ਜਾਂਦਾ, ਪੁਲਿਸ ਬਹੁਤ ਵੱਡੀ ਗਿਣਤੀ 'ਚ ਹੁੰਦੀ ਹੈ। ਤਾਂ ਮੈਂ ਇਹੀ ਗੱਲ ਕਹੀ ਸੀ ਵੀ ਕੀ ਪੰਜਾਬ ਦੇ ਅੰਦਰ 5000 ਹੋਣਗੇ ਵਿੱਚ ਨਾਲੇ, 50000 ਹੋਣਗੇ, ਉਹ ਨਹੀਂ ਜੇ ਹੱਲ ਹੋ ਰਹੇ, ਤਾਂ ਸਰਕਾਰ ਕਰ ਕੀ ਰਹੀ ਹੈ? ਮੈਂ ਇਹ ਵੀ ਕਿਹਾ ਵੀ ਤੁਸੀਂ ਸਰਕਾਰ ਨੇ ਇਹ ਗੱਲ ਕਹੀ, ਸਟੇਟਮੈਂਟ ਐਂ ਹੁੰਦੀਆਂ ਸੀ ਪੰਜਾਬ ਦੇ ਮੁੱਖ ਮੰਤਰੀ ਦੀਆਂ, ਸਰਕਾਰ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਕਿ ਜੀ ਸਰਕਾਰ ਚਿੱਟਾ ਵਿਖਾਉਂਦੀ ਹੈ। ਹੁਣ ਕਿਹੜੀ ਸਰਕਾਰ ਵਿਖਾਉਂਦੀ ਹੈ, ਇਹਦੀ ਜਵਾਬਦੇਹੀ ਕੌਣ ਦੂ? ਤੁਸੀਂ 3 ਮਹੀਨਿਆਂ 'ਚ ਖਤਮ ਕਰਨ ਦੀ ਗੱਲ ਕੀਤੀ, ਅੱਜ 18 ਮਹੀਨੇ ਹੋ ਗਏ। ਇਹ ਸਾਰੇ ਮੇਰੇ ਸਵਾਲ ਜਵਾਬ ਜਣੇ OSD ਮੁੱਖ ਮੰਤਰੀ ਨਾਲ ਹੋਏ ਨੇ, ਪਰ ਉਹ ਹੁਣ ਕਿਵੇਂ, ਤੁਹਾਨੂੰ ਪਤਾ ਹੀ ਹੈ ਸਰਕਾਰਾਂ ਕਿਵੇਂ ਗੋਲ ਮੋਲ ਜਵਾਬ ਦਿੰਦੀਆਂ ਹੁੰਦੀਆਂ ਨੇ, ਸੋ ਉਸ ਤਰ੍ਹਾਂ ਦੇ ਜਵਾਬ ਸੀ। ਦੂਜਾ ਮੈਂ ਤੋਂ ਹਟ ਕੇ ਰੰਧਾਵੇ ਇੱਕ ਸਵਾਲ ਕੀਤਾ ਸੀਗਾ ਜਿਹੜਾ ਬੜਾ ਗੰਭੀਰ ਆ, ਕਿ ਤੁਸੀਂ ਪੰਜਾਬ ਪੁਲਿਸ ਦੀ ਭਰਤੀ ਦੇ ਵਿੱਚ ਬਾਹਰਲੇ ਬੰਦੇ ਲਿਆ ਕੇ ਫਿੱਟ ਕਰ ਰਹੇ ਹੋ। ਪੰਜਾਬ ਪੁਲਿਸ ਦੇ ਵਿੱਚ 1800 ਬੰਦਾ ਰੱਖਣਾ, 3 ਲੱਖ ਦੇ ਕਰੀਬ ਬੰਦਾ ਪੇਪਰ ਦੇ ਰਿਹਾ, ਜਿਹਦੇ ਵਿੱਚ ਤੁਸੀਂ ਪੰਜਾਬੀ ਨੋਟੀਫਿਕੇਸ਼ਨ 'ਚ ਇਹ ਕਹਿੰਦੇ ਹੋ ਕਿ 30 ਨੰਬਰ ਦੀ ਪੰਜਾਬੀ ਹੋਊਗੀ, ਊਂ ਤੁਸੀਂ 10 ਨੰਬਰ ਦੀ ਪੰਜਾਬੀ ਕਰ ਦਿੰਦੇ ਹੋ। ਜਰਨਲ ਨੌਲੇਜ ਬਿਲਕੁਲ ਖਤਮ ਕਰ ਦਿੱਤੀ ਗਈ, ਵਿਆਕਰਨ ਖਤਮ ਹੈ, ਵਿੱਚ ਪੰਜਾਬ ਦਾ ਇਤਿਹਾਸ ਖਤਮ ਕਰ ਦਿੱਤਾ ਗਿਆ। ਪ੍ਰਸ਼ਨ ਬਹੁਤ ਸੌਖੇ ਪੁੱਛੇ ਜਾ ਰਹੇ ਨੇ, ਜਿਹੜੇ ਸੌਖੇ ਹੀ ਰਾਜਸਥਾਨ ਹਿਮਾਚਲ ਵਾਲੇ ਹੱਲ ਕਰ ਦੇਣ, ਤਾਂ ਕਿਉਂ ਪੰਜਾਬ ਨਾਲ ਧੱਕਾ ਕਰ ਰਹੇ ਹਾਂ? ਕਿਉਂ ਨਹੀਂ ਰਾਜਸਥਾਨ ਦੀ ਤਰਜ਼ 'ਤੇ, ਕਿਉਂ ਨਹੀਂ ਹਿਮਾਚਲ ਦੀ ਤਰਜ਼ 'ਤੇ, ਕਿਉਂ ਨਹੀਂ ਉੱਤਰਾਖੰਡ, ਮਹਾਰਾਸ਼ਟਰ ਦੀ ਤਰਜ਼ ਦੇ ਉੱਤੇ ਪੰਜਾਬ ਦੇ ਲੋਕਾਂ ਲਈ ਨੌਕਰੀਆਂ ਰਾਖਵੀਆਂ ਕੀਤੀਆਂ ਜਾਂਦੀਆਂ? ਇਹ ਗੱਲ ਮੈਂ ਉਸ ਸਮੇਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲ ਕੇ ਕਹਿ ਕੇ ਆਇਆ ਸੀ, ਅੱਜ ਉਹਨਾਂ ਦੇ OSD ਆਏ ਸੀ, ਉਹਨਾਂ ਨੂੰ ਮੈਂ ਇਹ ਅਪੀਲ ਕੀਤੀ ਹੈ ਕਿ ਸਾਡਾ ਘੱਟੋ ਘੱਟ ਇਹ ਤਾਂ ਉੱਥੇ ਦੁੱਖ ਰੋ ਦਿਓ ਜਾ ਕੇ, ਕਿ ਸਾਡੀ ਜਵਾਨੀ ਚਿੱਟੇ ਨਾ ਮਰ ਗਈ, ਜਾਂ ਪ੍ਰਵਾਸ ਕਰਕੇ ਬਾਹਰ ਨੂੰ ਭੱਜ ਗਈ, ਜਾਂ ਟੈਂਕੀਆਂ ਦੇ ਚੜ੍ਹੇ ਬੈਠੇ ਆ, ਜਾਂ ਸੜਕਾਂ 'ਤੇ ਰੁਲੀ ਜਾਂਦੇ ਨੇ। ਨੌਕਰੀਆਂ ਪੰਜਾਬ ਦੀਆਂ ਤਾਂ ਪੰਜਾਬੀਆਂ ਨੂੰ ਮਿਲ ਜਾਣ, ਹੋਰ ਤਾਂ ਕਦੇ ਮਿਲਣੀਆਂ ਕੀ ਨੇ? ਤਾਂ ਇਹ ਬੜਾ ਚਿੰਤਾ ਦਾ ਵਿਸ਼ਾ ਜਿਹੜੀ ਆ। ਇੱਕ ਮੈਂ ਇਹਨਾਂ ਨੂੰ ਹੋਰ ਸਵਾਲ ਕੀਤਾ ਸੀ ਵੀ ਤੁਸੀਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵਿੱਚ 58 ਬੰਦੇ ਰੱਖੇ JEE ਅਤੇ SDO, ਹੁਣ 58 ਬੰਦੇ JEE ਅਤੇ ਕਲਾਸ 1 ਪੋਸਟਾਂ ਨੇ, ਜਿਹਨੂੰ PPS ਰੱਖ ਸਕਦਾ, ਪਰ ਰੱਖ ਲਿਆ ਆਊਟਸੋਰਸ ਰਾਹੀਂ। ਹੁਣ ਮੈਨੂੰ ਦੱਸੋ ਕਿ ਇਹ ਕੋਈ ਤੁੱਕ ਬਣਦੀ ਹੈ? ਉਹਨਾਂ ਦੀ ਇੰਟਰਵਿਊ ਹੁੰਦੀ ਆ, ਪੇਪਰ ਹੁੰਦਾ, ਫਿਰ ਬੰਦੇ ਉਹ ਸਿਲੈਕਟ ਹੁੰਦੇ ਨੇ,
ਇਹ ਬੰਦੇ ਸਿੱਧੇ ਹੀ ਚੋਰ ਮੋਰੀ ਰਾਹੀਂ ਬੰਦੇ ਲਿਆ ਕੇ 58 ਬੰਦੇ ਆਪੋ ਆਪਣੇ ਫਿੰਡ ਫਿੱਟ ਕਰਤੇ ਉੱਥੇ। ਕੱਲ ਨੂੰ ਕਿਸੇ ਕੰਪਨੀ ਦੇ ਖਿਲਾਫ ਮੰਨ ਲਓ ਫੈਕਟਰੀ ਦੇ ਖਿਲਾਫ ਕੋਈ ਮਤਲਬ ਕਿ ਮੁਕੱਦਮਾ ਦਰਜ ਹੁੰਦਾ, ਉਹ ਮੁਕੱਦਮਾ ਹਾਈ ਕੋਰਟ 'ਚ ਲੈ ਜਾਂਦਾ। ਕੀ ਉਹ ਅਫਸਰ ਸਟੈਂਡ ਕਰ ਜਾਣਗੇ, ਚੈਲੰਜ ਕਰ ਦੇਣਾ ਇੰਡਸਟਰੀਆਂ ਨੇ ਕਿ ਇਹ ਬੰਦੇ ਡੇਲ ਵੀ ਨਹੀਂ ਕਰਦੇ। ਇਹ ਸਵਾਲ ਸੀ ਜਿਹੜੇ ਲਗਾਤਾਰ ਲੈ ਕੇ ਹੋਏ ਆ। ਬਾਕੀ ਫਿਰ ਆਪਾਂ ਹੁਣ ਇਹਨਾਂ ਨੇ ਝੋਟੇ ਵਾਲੇ ਮਸਲੇ 'ਤੇ ਕੀ ਭਰੋਸਾ ਦਿੱਤਾ, ਉਹ ਇਹੀ ਦਿੱਤਾ ਵੀ ਅਸੀਂ ਜਿਹੜਾ ਮੁਕੱਦਮਾ ਖਾਰਜ ਕਰਾਂਗੇ, ਮੁਕੱਦਮਾ ਖਾਰਜ ਕਰਕੇ ਝੋਟਾ ਆਉਣ ਵਾਲੇ 5-7 ਦਿਨਾਂ ਦੇ ਵਿੱਚ ਖਾਰਜ। ਠੀਕ ਹੈ ਬਾਈ।